ਅੱਜ ਸੁਲਤਾਨਪੁਰ ਦੇ ਵਿੱਚ ਨਾ ਇੱਕ ਬੜੀ ਅਜੀਬ ਘਟਨਾ ਵਾਪਰੀ ਹੈ। ਸ਼ਹਿਰ ਵਿੱਚ ਰੌਲਾ ਪਿਆ ਹੋਇਆ, ਬਾਜ਼ਾਰਾਂ 'ਚ ਲੋਕਾਂ 'ਚ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਅੱਜ ਨਮਾਜ਼ ਪੜ੍ਹਨ ਵਾਸਤੇ ਮਸਜਿਦ ਵੱਲ ਜਾ ਰਹੇ ਨੇ। ਬਹੁਤ ਸਾਰੇ ਲੋਕ ਇਸ ਗੱਲ ਦੀ ਚਰਚਾ ਕਰ ਰਹੇ ਨੇ ਸੁਲਤਾਨਪੁਰ 'ਚ, ਕਿਉਂਕਿ ਉਸ ਟਾਈਮ ਸੁਲਤਾਨਪੁਰ ਆਪਣੇ ਆਪ ਵਿੱਚ ਬੜਾ ਵੱਡਾ ਸ਼ਹਿਰ ਸੀ। ਹੁਣ ਤੇ ਛੋਟਾ ਰਹਿ ਗਿਆ ਬਹੁਤ, ਕਿਉਂਕਿ ਉਸ ਟਾਈਮ ਮੁਗਲਾਂ ਦੇ ਰਾਜ ਵਿੱਚ ਇਹਨੂੰ ਵਿੱਦਿਆ ਦਾ ਕੇਂਦਰ ਵੀ ਸਮਝਿਆ ਜਾਂਦਾ ਸੀ। ਵੱਡੇ ਵੱਡੇ ਬਾਜ਼ਾਰ ਸਨ ਸੁਲਤਾਨਪੁਰ ਦੇ। ਲੋਕ ਆਪਸ ਵਿੱਚ ਗੱਲਾਂ ਕਰਦੇ ਨੇ, ਗੁਰੂ ਨਾਨਕ ਦੇਵ ਸਾਹਿਬ ਅੱਜ ਮਸਜਿਦ ਵਿੱਚ ਨਮਾਜ਼ ਅਦਾ ਕਰਨ ਵਾਸਤੇ ਜਾਣਗੇ। ਬਹੁਤ ਸਾਰੀ ਭੀੜ ਲੋਕਾਂ ਦੀ ਜਿਹੜੀ ਮੁੱਖ ਮਸਜਿਦ ਸੀ ਨਾ ਸੁਲਤਾਨਪੁਰ ਦੀ, ਉੱਧਰ ਵੱਲ ਨੂੰ ਭੱਜ ਪਈ, ਚੱਲ ਪਈ ਬਈ ਚੱਲ ਕੇ ਤਮਾਸ਼ਾ ਵੇਖਦੇ ਹਾਂ ਕਿ ਗੁਰੂ ਨਾਨਕ ਦੇਵ ਸਾਹਿਬ ਕਿਵੇਂ ਨਮਾਜ਼ ਵਿੱਚ ਸ਼ਾਮਲ ਹੁੰਦੇ ਨੇ। ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਇਸਲਾਮ ਦੇ ਵਿੱਚੋਂ ਨਹੀਂ, ਕਿਉਂਕਿ ਉਹ ਕੋਈ ਮੁਸਲਮਾਨ ਨਹੀਂ, ਇਸ ਕਰਕੇ ਉਹ ਮਸਜਿਦ ਵਿੱਚ ਜਾ ਕੇ ਨਮਾਜ਼ ਕਿਉਂ ਪੜ੍ਹ ਰਹੇ ਨੇ। ਦਰਅਸਲ ਹੋਇਆ ਇਹ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਦੋਂ ਉਹ ਸੁਲਤਾਨਪੁਰ ਦੀਆਂ ਕਬਰਾਂ ਦੇ ਵਿੱਚ ਜਾ ਕੇ ਬਿਰਾਜਮਾਨ ਹੋ ਗਏ ਸਨ ਨਾ, ਵੇਈ ਨਦੀ ਦੇ ਪ੍ਰਵੇਸ਼ ਤੋਂ ਬਾਅਦ, ਤੇ ਕੁਝ ਮਹੀਨੇ, ਲਗਭਗ 3 ਮਹੀਨੇ ਮਹਾਰਾਜ ਉੱਥੇ ਹੀ ਬਿਰਾਜਮਾਨ ਰਹੇ। ਜਿਹੜੀਆਂ ਮੜੀਆਂ ਸਨ, ਕਬਰਸਤਾਨ ਸੀ ਜਿਹੜਾ ਸੁਲਤਾਨਪੁਰ ਦਾ। ਪਰਿਵਾਰ ਵੀ ਬੜਾ ਚਿੰਤਾ 'ਚ ਡੁੱਬ ਗਿਆ। ਸਹੁਰਾ ਸਾਹਿਬ ਵੀ ਆਏ ਗੁਰੂ ਨਾਨਕ ਦੇਵ ਸਾਹਿਬ ਦੇ ਬਟਾਲੇ ਦੀ ਧਰਤੀ ਤੋਂ, ਪਰਿਵਾਰ ਵੀ ਆਇਆ, ਮਾਤਾ ਪਿਤਾ ਆਏ, ਸਭ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਮਹਾਰਾਜ ਨੇ ਉਸ ਵੇਲੇ ਮੋਦੀਖਾਨਾ ਛੱਡ ਦਿੱਤਾ ਸੀ, ਨੌਕਰੀ ਛੱਡ ਦਿੱਤੀ ਸੀ। ਸਰੀਰ ਉੱਤੇ ਇੱਕ ਕਫਨੀ ਧਾਰਨ ਕਰ ਲਈ, ਬਿਲਕੁਲ ਸਾਦਾ ਜਿਹਾ ਲਿਬਾਸ, ਤੇ ਮੜੀਆਂ 'ਚ ਜਾ ਕੇ ਚੌਂਕੜਾ ਮਾਰ ਕੇ ਬਿਰਾਜਮਾਨ ਹੋ ਗਏ। ਉੱਥੇ ਹੀ ਇੱਕ ਦਿਨ ਮਹਾਰਾਜ ਨੇ ਇਹ ਨਾਅਰਾ ਦਿੱਤਾ ਕਿ ਨਾ ਕੋ ਹਿੰਦੂ ਨਾ ਮੁਸਲਮਾਨ। ਇਹ ਗੱਲ ਕਿਸੇ ਨੇ ਸੁਣ ਲਈ, ਔਰ ਉਹ ਗੱਲ ਚਲਦਿਆਂ ਚਲਦਿਆਂ ਜਿਹੜਾ ਸੁਲਤਾਨਪੁਰ ਦਾ ਨਵਾਬ ਸੀ ਉਹਦੇ ਤੱਕ ਪਹੁੰਚ ਗਈ। ਬਈ ਜਿਹੜਾ ਤੁਹਾਡਾ ਮੋਦੀ ਸੀ ਨਾ ਗੁਰੂ ਨਾਨਕ ਦੇਵ, ਉਹ ਕਹਿੰਦਾ ਵੀ ਮੇਰੀ ਨਜ਼ਰ 'ਚ ਹਿੰਦੂ ਤੇ ਮੁਸਲਮਾਨ ਬਰਾਬਰ ਨੇ, ਮੈਂ ਕਿਸੇ ਦਾ ਵੀ ਪੱਖ ਨਹੀਂ ਪੂਰਦਾ, ਜਾਂ ਮੈਂ ਇਹਨਾਂ ਦੋਨਾਂ ਤੋਂ ਹੀ ਬਾਹਰ ਹਾਂ। ਔਰ ਜਿਹੜੇ ਕਾਜੀ ਸਨ ਉਹਨਾਂ ਨੇ ਹੋਰ ਬਲਦੀ ਵਿੱਚ ਤੇਲ ਪਾਇਆ। ਬਈ ਇਹ ਤੇ ਬੜੀ ਵਿਰੋਧਤਾ ਵਾਲੀ ਗੱਲ ਹੋ ਗਈ ਜਿਹੜੀ ਗੁਰੂ ਨਾਨਕ ਦੇਵ ਸਾਹਿਬ ਨੇ ਕੀਤੀ ਹੈ, ਕਿਉਂਕਿ ਉਸ ਟਾਈਮ ਮੁਗਲਾਂ ਦਾ ਰਾਜ ਸੀ, ਸੱਤਾ ਉਹਨਾਂ ਦੇ ਹੱਥ ਵਿੱਚ ਸੀ। ਫਿਰ ਇਹ ਗੱਲ ਕਹਿਣੀ ਕਿ ਮੇਰੀ ਨਜ਼ਰ ਵਿੱਚ ਸਾਰੇ ਬਰਾਬਰ ਨੇ, ਆਪਣੇ ਆਪ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਦਾ ਬਚਨ ਇਹ ਬੜਾ ਵੱਡਾ ਸੀ, ਔਰ ਵਕਤ ਦੀ ਜਿਹੜੀ ਹਕੂਮਤ ਸੀ ਉਹਨੂੰ ਚੈਲੰਜ ਵੀ ਕਰਦਾ ਸੀ। ਔਰ ਨਵਾਬ ਦੌਲਤ ਖਾਨ ਤੱਕ ਜਦੋਂ ਗੱਲ ਪਹੁੰਚਦੀ ਹੈ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਜਦੋਂ ਬੁਲਾਇਆ ਜਾਂਦਾ ਹੈ, ਤੇ ਨਵਾਬ ਦੌਲਤ ਖਾਨ ਕਹਿੰਦਾ ਹੈ, ਤੁਸੀਂ ਕਹਿੰਦੇ ਹੋ ਕਿ ਮੇਰੀ ਨਜ਼ਰ ਵਿੱਚ ਹਿੰਦੂ ਤੇ ਮੁਸਲਮਾਨ ਬਰਾਬਰ ਨੇ, ਜੇ ਬਰਾਬਰ ਨੇ ਫਿਰ ਸਾਡੇ ਨਾਲ ਚੱਲੋ, ਮਸਜਿਦ ਵਿੱਚ ਚੱਲ ਕੇ ਨਮਾਜ਼ ਪੜ੍ਹੋ, ਅਸੀਂ ਤਾਂ ਮੰਨਾਂਗੇ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਚਲੋ, ਮੈਂ ਕਿੱਥੇ ਤੁਹਾਨੂੰ ਮਨਾ ਕਰਦਾ, ਚੱਲ ਕੇ ਸਾਰੇ ਮਸਜਿਦ ਵਿੱਚ ਨਮਾਜ਼ ਪੜ੍ਹਦੇ ਹਾਂ। ਹੁਣ ਗੁਰੂ ਨਾਨਕ ਦੇਵ ਸਾਹਿਬ ਤੁਰੇ ਨੇ, ਨਾਲ ਨਾਲ ਨਵਾਬ ਦੌਲਤ ਖਾਨ, ਕਾਜੀ, ਹੋਰ ਜਿਹੜੇ ਉਸ ਵੇਲੇ ਦੇ ਸੁਲਤਾਨਪੁਰ ਦੇ ਇਸਲਾਮ ਦੇ ਵਿਦਵਾਨ ਸੀ, ਇਮਾਮ ਸੀ, ਔਰ ਬਹੁਤ ਸਾਰੇ ਲੋਕ ਜਿਹੜੇ ਸਨ ਸੁਲਤਾਨਪੁਰ ਦੇ, ਉਹ ਸਾਰੇ ਮਸਜਿਦ ਵੱਲ ਚੱਲ ਪਏ ਵੀ ਉੱਥੇ ਬੜਾ ਵੱਡਾ ਤਮਾਸ਼ਾ ਲੱਗੇਗਾ, ਵੇਖਾਂਗੇ ਗੁਰੂ ਨਾਨਕ ਦੇਵ ਸਾਹਿਬ ਨਮਾਜ਼ ਕਿਵੇਂ ਪੜ੍ਹਦੇ ਨੇ, ਸਾਰਾ ਕੁਝ ਕਿਵੇਂ ਹੋਏਗਾ। ਤੁਰਦਿਆਂ ਤੁਰਦਿਆਂ ਅੱਗੇ ਅੱਗੇ ਨਵਾਬ ਦੌਲਤ ਖਾਨ, ਕਾਜੀ, ਗੁਰੂ ਨਾਨਕ ਦੇਵ ਸਾਹਿਬ, ਬਹੁਤ ਸਾਰੀ ਭੀੜ ਜਿਹੜੀ ਆ ਉਹ ਵੀ ਜਾ ਰਹੀ ਹੈ। ਸਤਿਗੁਰੂ ਜੀ ਬਿਲਕੁਲ ਸ਼ਾਂਤ, ਉਹਨਾਂ ਦੇ ਕਦਮਾਂ ਦੇ ਵਿੱਚ ਬੜਾ ਠਹਿਰਾਅ ਹੈ, ਕੋਈ ਜਲਦਬਾਜ਼ੀ ਨਹੀਂ, ਕੋਈ ਡਰ ਨਹੀਂ ਕਿਸੇ ਦਾ, ਕਿਸੇ ਨਵਾਬ ਦੀ ਪਰਵਾਹ ਨਹੀਂ, ਔਰ ਇਸ ਗੱਲ ਦਾ ਵੀ ਫਿਕਰ ਨਹੀਂ ਉਹਨਾਂ ਨੂੰ ਕਿ ਮਸਜਿਦ ਵਿੱਚ ਜਾ ਕੇ ਨਮਾਜ਼ ਪੜ੍ਹਨੀ ਪਏਗੀ ਵੀ ਜਾਂ ਮੇਰੇ ਧਰਮ ਦੇ ਖਿਲਾਫ ਹੈ, ਮੇਰੇ ਵਿਚਾਰਾਂ ਦੇ ਖਿਲਾਫ ਹੈ, ਜਾਂ ਲੋਕ ਕੀ ਕਹਿਣਗੇ। ਰੱਤੀ ਭਰ ਵੀ ਕੋਈ ਫਿਕਰ ਨਹੀਂ। ਮਹਾਰਾਜ ਚਿਹਰੇ ਉੱਤੇ ਨੂਰ, ਬੜੀ
ਠਰਮੇ ਵਾਲੀ ਚਾਲ ਸੱਚੇ ਪਾਤਸ਼ਾਹ ਦੀ, ਔਰ ਬੜੀ ਸ਼ਾਂਤੀ ਦੇ ਨਾਲ ਮਹਾਰਾਜ ਤੁਰਦੇ ਹੋਏ ਮਸਜਿਦ ਦੇ ਨੇੜੇ ਪਹੁੰਚਦੇ ਨੇ। ਸੁਲਤਾਨਪੁਰ ਦੀ ਉਹ ਵੱਡੀ ਮਸਜਿਦ ਜਿਹਦੀ ਵੱਡੀਆਂ ਵੱਡੀਆਂ ਦੀਵਾਰਾਂ ਨੇ ਔਰ ਬੜੀ ਉੱਚੀ ਛੱਤ ਹੈ ਜਿਹਦੀ, ਉਹਦੇ ਵਿੱਚ ਪ੍ਰਵੇਸ਼ ਕਰਦੇ ਨੇ। ਅੱਗੇ ਅੱਗੇ ਦੌਲਤ ਖਾਨ, ਕਾਜੀ ਔਰ ਸਾਰੀ ਜਿੰਨੀ ਸੁਲਤਾਨਪੁਰ ਦੀ ਭੀੜ ਸੀ ਉਹ ਸਾਰੀ ਨਾਲ ਨਾਲ ਔਰ ਮਸਜਿਦ ਦੇ ਅੰਦਰ ਪਹੁੰਚੇ। ਕਾਜੀ ਨੇ, ਨਵਾਬ ਨੇ ਉਜੂ ਕੀਤਾ ਪਹਿਲਾਂ, ਕਿਉਂਕਿ ਇਸਲਾਮ ਦੇ ਅੰਦਰ ਜਦੋਂ ਨਮਾਜ਼ ਪੜ੍ਹਨੀ ਹੁੰਦੀ ਹੈ ਹੱਥ ਪੈਰ ਮੂੰਹ ਧੋਣ ਨੂੰ ਕਿਹਾ ਜਾਂਦਾ ਵੀ ਉਜੂ ਕਰਨਾ। ਇਹਨਾਂ ਸਾਰਿਆਂ ਨੇ ਉਜੂ ਕੀਤਾ, ਮਸਜਿਦ ਦੇ ਅੰਦਰ ਪਹੁੰਚੇ। ਕਾਜੀ ਨੇ ਨਮਾਜ਼ ਪੜ੍ਹਨੀ ਆਰੰਭ ਕੀਤੀ। ਗੁਰੂ ਨਾਨਕ ਦੇਵ ਸਾਹਿਬ ਜੀ ਵੀ ਖੜੇ ਨੇ ਔਰ ਜਿੰਨੀ ਵੀ ਭੀੜ ਆਈ ਹੈ, ਕਿਉਂਕਿ ਲੋਕ ਬਹੁਤ ਜ਼ਿਆਦਾ ਨੇ, ਕੁਝ ਲੋਕ ਅੰਦਰ ਪਹੁੰਚ ਗਏ ਮਸਜਿਦ ਦੇ ਅੰਦਰ ਔਰ ਬਹੁਤ ਸਾਰੇ ਲੋਕ ਮਸਜਿਦ ਤੋਂ ਬਾਹਰ ਖੜੇ ਨੇ। ਪੂਰਾ ਮੇਲਾ ਹੀ ਲੱਗਾ ਹੋਇਆ ਕਿਉਂਕਿ ਲੋਕ ਬਹੁਤ ਜ਼ਿਆਦਾ ਨੇ। ਤਮਾਸ਼ਾ ਵੇਖਣ ਵਾਲਿਆਂ ਦੀ ਭੀੜ ਉੱਥੇ ਪਹੁੰਚੀ ਹੋਈ ਹੈ ਵੀ ਗੁਰੂ ਨਾਨਕ ਦੇਵ ਸਾਹਿਬ ਕਿਵੇਂ ਨਮਾਜ਼ ਪੜ੍ਹਨਗੇ, ਕਿਉਂਕਿ ਉਹ ਤੇ ਇਸਲਾਮ ਦੇ ਵਿੱਚੋਂ ਨਹੀਂ। ਕਾਜੀ ਨੇ ਨਮਾਜ਼ ਆਰੰਭ ਕੀਤੀ। ਨਮਾਜ਼ ਪੜ੍ਹਦਾ ਗਿਆ ਜਿਵੇਂ ਇਸਲਾਮ ਦੇ ਵਿੱਚ ਨਮਾਜ਼ ਪੜ੍ਹੀ ਜਾਂਦੀ ਹੈ। ਕਦੇ ਧਰਤੀ ਤੇ ਮੱਥਾ ਟੇਕਦੇ ਆ, ਕਦੇ ਹੱਥ ਉੱਪਰ ਨੂੰ ਕਰਦੇ ਆ। ਪੂਰੀ ਜਿਹੜੀ ਰਸਮ ਹੁੰਦੀ ਹੈ ਨਮਾਜ਼ ਦੀ ਉਹ ਅਦਾ ਕੀਤੀ। ਬਹੁਤ ਸਾਰੇ ਲੋਕ ਨਮਾਜ਼ ਵਿੱਚ ਸ਼ਾਮਲ ਹੋਏ। ਨਵਾਬ ਵੀ ਨਮਾਜ਼ ਵਿੱਚ ਸ਼ਾਮਲ ਹੋਇਆ। ਗੁਰੂ ਨਾਨਕ ਦੇਵ ਸਾਹਿਬ ਬਿਲਕੁਲ ਸ਼ਾਂਤ ਖੜੇ ਰਹੇ। ਕੁਝ ਵੀ ਉਹਨਾਂ ਨੇ ਉੱਥੇ ਕੁਛ ਨਹੀਂ ਕੀਤਾ, ਨਮਾਜ਼ ਵਿੱਚ ਉਹ ਸ਼ਾਮਲ ਨਹੀਂ ਹੋਏ। ਨਮਾਜ਼ ਜਦੋਂ ਪੂਰੀ ਹੋ ਗਈ ਤੇ ਕਾਜੀ ਤੇ ਨਵਾਬ ਨੇ ਵੇਖਿਆ ਵੀ ਗੁਰੂ ਨਾਨਕ ਦੇਵ ਸਾਹਿਬ ਤੇ ਨਮਾਜ਼ ਵਿੱਚ ਸ਼ਾਮਲ ਹੀ ਨਹੀਂ ਹੋਏ। ਨਾ ਇਹਨਾਂ ਨੇ ਧਰਤੀ ਤੇ ਸਜਦਾ ਕੀਤਾ, ਨਾ ਇਹਨਾਂ ਨੇ ਹੱਥ ਉਠਾਂ ਨੂੰ ਕੀਤੇ, ਨਾ ਕੁਛ ਨਾਲ ਬੋਲਿਆ। ਜਿਹੜੀ ਪੂਰੀ ਰਸਮ ਸੀ ਨਮਾਜ਼ ਦੀ ਉਹ ਤੇ ਇਹਨਾਂ ਨੇ ਪੂਰੀ ਹੋਈ ਨਹੀਂ ਕੀਤੀ। ਨਵਾਬ ਬੜੇ ਗੁੱਸੇ 'ਚ ਆ ਗਿਆ, ਕਹਿੰਦਾ ਗੁਰੂ ਨਾਨਕ ਦੇਵ ਸਾਹਿਬ ਤੁਸੀਂ ਸਾਡੇ ਨਾਲ ਨਮਾਜ਼ ਪੜ੍ਹਨ ਵਾਸਤੇ ਆਏ ਸੀ ਪਰ ਤੁਸੀਂ ਨਮਾਜ਼ ਵਿੱਚ ਸ਼ਾਮਲ ਨਹੀਂ ਹੋਏ। ਤੁਸੀਂ ਨਮਾਜ਼ ਦੀ ਬੇਅਦਬੀ ਕੀਤੀ ਹੈ। ਤੁਸੀਂ ਮਸਜਿਦ ਵਿੱਚ ਆ ਕੇ ਨਮਾਜ਼ ਦੀ ਬੇਅਦਬੀ ਕਰਤੀ ਹੈ ਕਿਉਂਕਿ ਤੁਸੀਂ ਨਮਾਜ਼ ਵਿੱਚ ਸ਼ਾਮਲ ਨਹੀਂ ਹੋਏ। ਸਾਰੇ ਲੋਕ ਨਮਾਜ਼ ਵਿੱਚ ਸ਼ਾਮਲ ਹੋਏ ਸੀ। ਗੁਰੂ ਨਾਨਕ ਦੇਵ ਸਾਹਿਬ ਉਹਨਾਂ ਨੇ ਨਵਾਬ ਦੀ ਗੱਲ ਸੁਣੀ ਕਿਉਂਕਿ ਨਵਾਬ ਗੁੱਸੇ 'ਚ ਹੈ, ਕਾਜੀ ਵੀ ਬੜਾ ਗੁੱਸੇ 'ਚ ਹੈ। ਮਹਾਰਾਜ ਅੱਗੋਂ ਮੁਸਕਰਾਏ, ਚਿਹਰੇ ਤੇ ਬੜੀ ਸ਼ਾਂਤੀ, ਬੜਾ ਨੂਰ, ਕੋਈ ਜਲਦਬਾਜ਼ੀ ਨਹੀਂ, ਕੋਈ ਕਾਹਲ ਨਹੀਂ ਵੀ ਛੇਤੀ ਛੇਤੀ ਇਹਨਾਂ ਨੂੰ ਜਵਾਬ ਦੇ ਦਿਆਂ, ਕੋਈ ਗੁੱਸਾ ਨਹੀਂ। ਮਹਾਰਾਜ ਕਹਿਣ ਲੱਗੇ ਨਵਾਬ ਸਾਹਿਬ ਨਮਾਜ਼ ਤੇ ਇੱਥੇ ਪੜ੍ਹੀ ਹੋਈ ਨਹੀਂ ਗਈ, ਮੈਂ ਕਿਹੜੀ ਨਮਾਜ਼ ਵਿੱਚ ਸ਼ਾਮਲ ਹੁੰਦਾ, ਕਿੰਨੇ ਪੜ੍ਹੀ ਹੈ ਨਮਾਜ਼? ਨਵਾਬ ਕਹਿਣ ਲੱਗਾ ਗੁਰੂ ਨਾਨਕ ਦੇਵ ਸਾਹਿਬ ਤੁਸੀਂ ਹੱਦ ਕਰਦੇ ਹੋ, ਸਾਰੇ ਲੋਕ ਨਮਾਜ਼ ਵਿੱਚ ਜੁੜੇ ਹੋਏ ਸੀ, ਮੈਂ ਵੀ ਨਮਾਜ਼ ਵਿੱਚ ਸੀ, ਕਾਜੀ ਸਾਹਿਬ ਨਮਾਜ਼ ਪੜ੍ਹ ਰਹੇ ਸੀ, ਆ ਜਿੰਨੇ ਲੋਕ ਖੜੇ ਆ ਸਾਰੇ ਨਮਾਜ਼ ਵਿੱਚ ਸ਼ਾਮਲ ਹੋਏ। ਤੁਸੀਂ ਕਹਿੰਦੇ ਹੋ ਨਮਾਜ਼ ਵਿੱਚ ਕੋਈ ਸ਼ਾਮਲ ਹੀ ਨਹੀਂ ਹੋਇਆ। ਸਤਿਗੁਰੂ ਮੁਸਕਰਾਏ, ਕਹਿਣ ਲੱਗੇ ਕਾਜੀ ਸਾਹਿਬ ਨੂੰ ਪੁੱਛੋ ਕਿ ਉਹ ਜਿਹੜੇ ਆ ਨਮਾਜ਼ ਵਿੱਚ ਸ਼ਾਮਲ ਹੋਏ ਸੀ? ਕਾਜੀ ਕਹਿਣ ਲੱਗਾ ਜੀ ਮੈਂ ਨਮਾਜ਼ ਵਿੱਚ ਸ਼ਾਮਲ ਸੀ। ਮਹਾਰਾਜ ਕਹਿੰਦੇ ਨਹੀਂ, ਸਰੀਰ ਝੁਕਿਆ ਪਰ ਮਨ ਨਹੀਂ ਝੁਕਿਆ। ਮਨ ਕਰਕੇ ਤਾਂ ਤੁਸੀਂ ਘਰ ਵਿੱਚ ਪਹੁੰਚੇ ਹੋਏ ਸੀ ਬਈ ਜਿਹੜਾ ਘੋੜੀ ਨੇ ਨਵਾਂ ਵਛੇਰਾ ਦਿੱਤਾ ਹੈ ਤੇ ਘਰ ਦੇ ਵਿਹੜੇ ਵਿੱਚ ਖੂਹ ਵੀ ਹੈ, ਕਿਤੇ ਨਾ ਹੋਵੇ ਉਹ ਵਛੇਰਾ ਖੂਹ ਦੇ ਵਿੱਚ ਨਾ ਡਿੱਗ ਪਏ। ਤੁਹਾਨੂੰ ਤੇ ਅੰਦਰੋਂ ਇਹ ਡਰ ਸਤਾ ਰਿਹਾ ਸੀ। ਜ਼ਬਾਨ ਨਮਾਜ਼ ਪੜ੍ਹ ਰਹੀ ਸੀ, ਸਿਰ ਬਾਰ-ਬਾਰ ਝੁਕ ਰਿਹਾ ਸੀ, ਹੱਥ ਉਤਾਂ ਨੂੰ ਚੱਕ ਰਹੇ ਸੀ ਪਰ ਮਨ ਸ਼ਾਮਲ ਨਹੀਂ ਹੋਇਆ। ਜਦੋਂ ਸਤਿਗੁਰ ਨੇ ਬਚਨ ਕੀਤਾ ਨਵਾਬ ਦੀਆਂ ਤੇ ਜਿਹੜਾ ਉਹ ਕਾਜੀ ਸੀ ਨਾ ਉਹਦੀਆਂ ਤੇ ਅੱਖਾਂ ਹੀ ਅੱਡੀਆਂ ਰਹਿ ਗਈਆਂ ਵੀ ਗੁਰੂ ਨਾਨਕ ਦੇਵ ਸਾਹਿਬ ਕੀ ਕਹਿ ਰਹੇ ਨੇ। ਮਸਜਿਦ ਵਿੱਚ ਜਿੰਨੇ ਲੋਕ ਖੜੇ ਸੀ ਇੱਕਦਮ ਸੁੰਨ ਛਾ ਗਈ ਆਲੇ ਦੁਆਲੇ। ਲੋਕ ਸੁਣ ਕੇ ਸੁੰਨ ਹੀ ਹੋ ਗਏ ਵੀ ਗੁਰੂ ਨਾਨਕ ਦੇਵ ਸਾਹਿਬ ਨੇ ਕਾਜੀ ਦੇ ਮਨ ਦੀ ਗੱਲ ਹੀ ਬੁੱਝ ਲਈ। ਹੁਣ ਗੁਰੂ ਨਾਨਕ ਦੇਵ ਸਾਹਿਬ ਜਦੋਂ ਕਿਸੇ ਵੱਲ ਵੇਖਦੇ ਸੀ ਨਾ ਆਪਣੀਆਂ ਪਵਿੱਤਰ ਅੱਖਾਂ ਨਾਲ, ਉਹ ਕੱਲਾ ਅਗਲੇ ਦਾ ਚਿਹਰਾ ਹੀ ਨਹੀਂ ਸੀ ਵੇਖਦੇ, ਉਹਨੂੰ ਅੰਦਰੋਂ ਵੀ ਵੇਖ ਲੈਂਦੇ ਸਨ। ਅਸੀਂ ਤੇ ਕੱਲਾ ਬੰਦੇ ਨੂੰ ਬਾਹਰੋਂ ਵੇਖਦੇ ਆ ਨਾ, ਕਿਉਂਕਿ ਸਾਡੇ 'ਚ ਇੰਨੀ ਸਮਰੱਥਾ ਨਹੀਂ, ਸਾਡੇ ਕੋਲ ਉਹ ਅੱਖਾਂ ਨਹੀਂ ਵੀ ਅਸੀਂ ਅਗਲੇ ਨੂੰ ਅੰਦਰੋਂ ਵੀ ਵੇਖ ਸਕੀਏ, ਅਗਲੇ ਦੇ ਅੰਦਰ ਵੀ ਝਾਕ ਸਕੀਏ। ਪਰ ਗੁਰੂ ਨਾਨਕ ਦੇਵ ਸਾਹਿਬ ਉਹਨਾਂ ਕੋਲ ਉਹ ਅੱਖਾਂ ਸਨ ਜਿਹੜੀਆਂ ਅਗਲੇ ਦੇ ਮਨ ਵਿੱਚ ਵੀ ਝਾਕ ਲੈਂਦੀਆਂ ਸਨ।
ਜਿਹਦੇ ਨਾਲ ਮਹਾਰਾਜ ਅਗਲੇ ਦੇ ਅੰਦਰ ਵੀ ਵੇਖ ਲੈਂਦੇ ਸਨ, ਔਰ ਜਿਹਦੀ ਨਜ਼ਰ ਇੱਕ ਵਾਰੀ ਗੁਰੂ ਨਾਨਕ ਦੇਵ ਸਾਹਿਬ ਨਾਲ ਮਿਲ ਗਈ, ਉਹਨੂੰ ਇੰਜ ਮਹਿਸੂਸ ਹੁੰਦਾ ਸੀ ਵੀ ਜਿਵੇਂ ਗੁਰੂ ਨਾਨਕ ਦੇਵ ਸਾਹਿਬ ਨੇ ਉਹਨੂੰ ਅੰਦਰੋਂ ਪੂਰਾ ਪੜ੍ਹ ਲਿਆ ਹੋਵੇ, ਉਹਨੂੰ ਅੰਦਰ ਤੱਕ ਵੇਖ ਲਿਆ ਹੋਵੇ। ਸਾਰੇ ਲੋਕ ਸੁੰਨ ਹੋ ਗਏ, ਕਾਜੀ ਦੀਆਂ ਅੱਖਾਂ ਫੈਲ ਗਈਆਂ, ਅੱਡੀਆਂ ਹੀ ਰਹਿ ਗਈਆਂ ਵੀ ਮਹਾਰਾਜ ਕੀ ਕਹਿ ਰਹੇ ਨੇ। ਸੱਚਮੁੱਚ ਮੇਰਾ ਮਨ ਤੇ ਘਰ ਵਿੱਚ ਪਹੁੰਚਿਆ ਹੋਇਆ ਸੀ, ਮੇਰਾ ਮਨ ਤੇ ਉਸ ਛੋਟੇ ਜਿਹੇ ਵਛੇਰੇ ਨਾਲ ਦੌੜ ਰਿਹਾ ਸੀ ਵੀ ਕਿਤੇ ਵਛੇਰਾ ਖੂਹ 'ਚ ਹੀ ਨਾ ਡਿੱਗ ਪਵੇ। ਨਵਾਬ ਕਹਿਣ ਲੱਗਾ ਵੀ ਚਲੋ ਫਿਰ ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ। ਸਤਿਗੁਰੂ ਕਹਿਣ ਲੱਗੇ, ਨਵਾਬ ਸਾਹਿਬ ਤੁਹਾਡਾ ਵੀ ਮਨ ਜਿਹੜਾ ਸੀ ਨਾ ਉਹ ਕਾਬਲ ਕੰਧਾਰ ਪਹੁੰਚਿਆ ਹੋਇਆ ਸੀ ਵੀ ਜਿਹੜੇ ਬੰਦਿਆਂ ਨੂੰ ਘੋੜੇ ਖਰੀਦਣ ਦੀ ਭੇਜਿਆ ਹੋਇਆ ਪੈਸੇ ਦੇ ਕੇ, ਪਤਾ ਨਹੀਂ ਉਹ ਕਿਵੇਂ ਦੇ ਘੋੜੇ ਖਰੀਦ ਕੇ ਲਿਆਉਣਗੇ। ਜ਼ੁਬਾਨ ਜਿਹੜੀ ਆ ਨਮਾਜ਼ ਪੜ੍ਹ ਰਹੀ ਸੀ, ਮਨ ਗੈਰ ਹਾਜ਼ਰ ਸੀ। ਜਦੋਂ ਸਤਿਗੁਰ ਦਾ ਬਚਨ ਸੁਣਿਆ, ਨਵਾਬ ਦਾ ਰੰਗ ਪੀਲਾ ਪੈ ਗਿਆ ਵੀ ਗੁਰੂ ਨਾਨਕ ਦੇਵ ਸਾਹਿਬ ਕੀ ਕਹਿ ਰਹੇ ਨੇ, ਗੱਲ ਤੇ ਇਹਨਾਂ ਦੀ ਸੱਚੀ ਹੈ, ਕਿਉਂਕਿ ਮੈਂ ਵੀ ਮਨ ਕਰਕੇ ਹਾਜ਼ਰ ਨਹੀਂ ਸਾਂ। ਕਾਜੀ ਨੇ ਹੱਥ ਜੋੜ ਲਏ, ਗੁਰੂ ਨਾਨਕ ਦੇਵ ਸਾਹਿਬ ਦੇ ਚਰਨਾਂ 'ਚ ਡਿੱਗ ਪਿਆ, ਕਹਿਣ ਲੱਗਾ, ਸੱਚੇ ਪਾਤਸ਼ਾਹ ਅਸੀਂ ਨਮਾਜ਼ ਵਿੱਚ ਜੁੜ ਕੇ ਵੀ ਨਹੀਂ ਜੁੜ ਪਾਏ, ਤੁਸੀਂ ਨਮਾਜ਼ ਵਿੱਚ ਨਾ ਜੁੜ ਕੇ ਵੀ ਮਨ ਕਰਕੇ ਜੁੜ ਗਏ। ਅਸੀਂ ਝੁਕ ਕੇ ਵੀ ਖੁਦਾ ਅੱਗੇ ਨਹੀਂ ਝੁਕ ਸਕੇ ਤੇ ਤੁਸੀਂ ਖੜੇ ਖੜੇ ਵੀ ਖੁਦਾ ਦੇ ਅੱਗੇ ਝੁਕ ਗਏ। ਸੱਚੇ ਪਾਤਸ਼ਾਹ ਜ਼ਿੰਦਗੀ ਵਿੱਚ ਬੜੀਆਂ ਨਮਾਜ਼ਾਂ ਪੜ੍ਹੀਆਂ ਨੇ ਅੱਜ ਤੱਕ, ਪਰ ਇਹ ਤਾਂ ਕਿਸੇ ਨੇ ਦੱਸਿਆ ਹੀ ਨਹੀਂ, ਔਰ ਅੱਜ ਜੋ ਮੈਨੂੰ ਸਿੱਖਣ ਵਾਸਤੇ ਮਿਲਿਆ ਹੈ ਉਹ ਮੈਂ ਪੂਰੇ ਜੀਵਨ ਦੇ ਵਿੱਚ ਵੀ ਨਹੀਂ ਸਿੱਖ ਪਾਇਆ। ਤੇ ਸਤਿਗੁਰ ਨੇ ਉਸ ਵੇਲੇ ਬਚਨ ਕੀਤਾ ਸੀ, ਕਾਜੀ ਸਾਹਿਬ ਤੇ ਨਵਾਬ ਸਾਹਿਬ ਇੱਕ ਗੱਲ ਯਾਦ ਰੱਖਿਓ, ਜਦੋਂ ਨਮਾਜ਼ ਪੜ੍ਹਦੇ ਹੋ ਨਾ, ਜਦੋਂ ਤੁਹਾਡਾ ਸਿਰ ਝੁਕਦਾ ਹੈ ਉਦੋਂ ਮਨ ਵੀ ਝੁਕਣਾ ਚਾਹੀਦਾ ਹੈ। ਜਦੋਂ ਹੱਥ ਉੱਥਾਂ ਨੂੰ ਚੱਕਦੇ ਹੋ ਨਮਾਜ਼ ਪੜ੍ਹਦੇ ਵਕਤ, ਬਾਕੀ ਜਿੰਨੀਆਂ ਵੀ ਘਰ ਦੀਆਂ ਚੀਜ਼ਾਂ ਨੇ, ਗੱਲਾਂ ਬਾਤਾਂ ਨੇ, ਪਰਿਵਾਰਕ ਗੱਲਾਂ ਬਾਤਾਂ ਨੇ, ਉਹ ਸਾਰੀਆਂ ਪਿੱਛੇ ਰਹਿ ਜਾਣੀਆਂ ਚਾਹੀਦੀਆਂ ਨੇ। ਉਦੋਂ ਕੁਛ ਵੀ ਵਿੱਚ ਨਹੀਂ ਆਉਣਾ ਚਾਹੀਦਾ। ਸਤਿਗੁਰ ਨੇ ਉਪਦੇਸ਼ ਕੀਤਾ ਸੀ ਵੀ ਜਦੋਂ ਰੱਬ ਦੀ ਬੰਦਗੀ ਕਰੋ, ਪੂਰੇ ਇਕਾਗਰ ਹੋ ਕੇ ਕਰੋ, ਸਾਵਧਾਨ ਹੋ ਕੇ ਕਰੋ। ਗੁਰੂ ਅਰਜਨ ਦੇਵ ਸਾਹਿਬ ਵੀ ਫਰਮਾਉਂਦੇ ਨੇ ਨਾ ਕਿ ਪ੍ਰਭ ਕੀ ਉਸਤਤ ਕਰੋ, ਸੰਤ ਮੀਤ ਸਾਵਧਾਨ ਇਕਾਗਰ ਚੀਤ। ਪਰ ਇਸ ਤੇ ਉਲਟ ਹੁੰਦਾ ਸਾਡੇ ਜੀਵਨ 'ਚ, ਜੋ ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਸਮਝਾਇਆ ਸੀ, ਜੋ ਕਾਜੀ ਨੂੰ ਸਮਝਾਇਆ ਸੀ, ਜੋ ਨਵਾਬ ਨੂੰ ਸਮਝਾਇਆ ਸੀ, ਅਸੀਂ ਵੀ ਉਸ ਕਾਜੀ ਤੇ ਨਵਾਬ ਵਾਂਗ ਹੀ ਕਰਦੇ ਹਾਂ। ਜਦੋਂ ਪਾਠ ਕਰਦੇ ਹਾਂ, ਜ਼ਬਾਨ ਤੇ ਪੜ੍ਹ ਰਹੀ ਹੁੰਦੀ ਹੈ, ਮਨ ਉੱਥੋਂ ਗੈਰ ਹਾਜ਼ਰ ਹੋ ਜਾਂਦਾ ਹੈ। ਬਾਕੀ ਗੱਲਾਂ 'ਚ ਕਦੇ ਮਨ ਗੈਰ ਹਾਜ਼ਰ ਨਹੀਂ ਹੁੰਦਾ। 2 ਘੰਟੇ ਬਹਿ ਕੇ ਲੋਕਾਂ ਦੀਆਂ ਗੱਲਾਂ ਕਰਦੇ ਰਹੋ, ਨਿੰਦਿਆ ਕਰਦੇ ਰਹੋ, ਚੁਗਲੀਆਂ ਕਰਦੇ ਰਹੋ, ਸੁਣਦੇ ਰਹੋ, ਮਨ ਕਦੇ ਗੈਰ ਹਾਜ਼ਰ ਨਹੀਂ ਹੋਏਗਾ। ਕਿਸੇ ਦੀ ਨਿੰਦਿਆ ਕਰਦੇ ਹੋਏ ਕਦੇ ਕਹਿਣਾ ਨਹੀਂ ਪੈਂਦਾ ਵੀ ਮੇਰੀ ਗੱਲ ਧਿਆਨ ਨਾਲ ਸੁਣਿਓ, ਕਿਉਂਕਿ ਮਨ ਸਾਡਾ ਉਸੇ ਵਕਤ ਉਹਦੇ 'ਚ ਹਾਜ਼ਰ ਹੋ ਜਾਂਦਾ ਹੈ। ਟੀਵੀ ਵੇਖਦੇ ਹਾਂ, ਮਨ ਕਦੇ ਗੈਰ ਹਾਜ਼ਰ ਨਹੀਂ ਹੁੰਦਾ। ਲੋਕਾਂ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਮਨ ਕਦੇ ਗੈਰ ਹਾਜ਼ਰ ਨਹੀਂ ਹੁੰਦਾ। ਮਾਇਆ ਦੀਆਂ ਗੱਲਾਂ ਕਰਦੇ ਹਾਂ, ਕਦੇ ਮਨ ਗੈਰ ਹਾਜ਼ਰ ਨਹੀਂ ਹੁੰਦਾ। ਮਨ ਗੈਰ ਹਾਜ਼ਰ ਉਦੋਂ ਹੀ ਹੁੰਦਾ ਜਦੋਂ ਨਾਮ ਜਪਣ ਬੈਠੀਏ ਜਾਂ ਪਾਠ ਕਰਨ ਬੈਠੀਏ, ਉਦੋਂ ਮਨ ਟਿਕਦਾ ਹੀ ਨਹੀਂ, ਮਨ ਭੱਜ ਜਾਂਦਾ ਹੈ। ਵੈਸੇ ਤਾਂ ਬੰਦੇ ਦਾ ਮਨ, ਜਦੋਂ ਅਸੀਂ ਦਿਨ ਵਿੱਚ ਕੰਮ ਧੰਦੇ ਕਰਦੇ ਹਾਂ ਨਾ, ਕੁਛ ਵੀ ਕਰਦੇ ਹਾਂ, 30 ਤੋਂ ਲੈ ਕੇ 50% ਤੱਕ ਸਾਡਾ ਮਨ ਉਸ ਕੰਮ 'ਚੋਂ ਗੈਰ ਹਾਜ਼ਰ ਹੀ ਹੁੰਦਾ। ਮਨ ਉੱਥੇ ਨਹੀਂ ਹੁੰਦਾ ਜਿੱਥੇ ਸਰੀਰ ਹੁੰਦਾ। ਸਰੀਰ ਕਿਤੇ ਹੁੰਦਾ, ਮਨ ਕਿਤੇ ਹੁੰਦਾ। ਮਨ ਉੱਥੋਂ ਭੱਜ ਜਾਂਦਾ, ਮਨ ਦੌੜ ਜਾਂਦਾ। ਇਸ ਕਰਕੇ ਜਦੋਂ ਪਾਠ ਵੀ ਕਰਦੇ ਹੋ ਨਾ, ਕੋਸ਼ਿਸ਼ ਕਰੋ ਹਾਜ਼ਰ ਹੋ ਕੇ ਕਰੋ ਅੰਦਰੋਂ। ਇੱਕ ਤੇ ਗੁਰਬਾਣੀ ਨੂੰ ਬੋਲ ਕੇ ਪੜ੍ਹਨਾ ਚਾਹੀਦਾ। ਜਦੋਂ ਕੰਨਾਂ ਨਾਲ ਸੁਣਦੇ ਹਾਂ, ਮਨ ਹਾਜ਼ਰ ਹੁੰਦਾ। ਦੂਜਾ, ਗੁਰਬਾਣੀ ਦੇ ਅਰਥਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ। ਜੇ ਅਸੀਂ ਜਪਜੀ ਸਾਹਿਬ ਦਾ ਪਾਠ ਵੀ ਕਰ ਰਹੇ ਹਾਂ ਨਾ, ਉੱਚੀ ਉੱਚੀ ਬੋਲ ਕੇ ਕਰਾਂਗੇ, ਕੰਨਾਂ ਨਾਲ ਸੁਣਾਂਗੇ, ਔਰ ਜੇ ਸਾਨੂੰ ਜਪਜੀ ਸਾਹਿਬ ਦੇ ਅਰਥਾਂ ਦਾ ਕੁਝ ਪਤਾ ਹੈ, ਨਾਲ ਨਾਲ ਅਰਥ ਵੀ ਮਨ 'ਚ ਚੱਲਦੇ ਰਹਿਣਗੇ ਬਈ ਗੁਰੂ ਸਾਹਿਬ ਕੀ ਕਹਿ ਰਹੇ ਨੇ, ਮਨ ਉਦੋਂ ਜ਼ਿਆਦਾ ਹਾਜ਼ਰ ਹੋਏਗਾ, ਮਨ ਜ਼ਿਆਦਾ ਟਿਕੇਗਾ। ਇਸ ਕਰਕੇ ਗੁਰੂ ਸਾਹਿਬ ਨੇ ਸੁਲਤਾਨਪੁਰ ਦੀ ਧਰਤੀ ਤੇ ਹੀ ਉਪਦੇਸ਼ ਦਿੱਤਾ ਸੀ ਬਈ ਜਦੋਂ ਵੀ ਰੱਬ ਦੀ ਬੰਦਗੀ ਕਰਦੇ ਹੋ, ਜਦੋਂ ਵੀ ਨਾਮ ਜਪਦੇ ਹੋ, ਹਾਜ਼ਰ ਹੋ ਕੇ ਕਰੋ।
ਸੋ ਇਹ ਹੀ ਸਾਨੂੰ ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ ਤੇ ਸਾਨੂੰ ਵੀ ਆਪਣੇ ਜੀਵਨ ਦੇ ਵਿੱਚ ਇਹ ਹੀ ਲਾਗੂ ਕਰਨਾ ਚਾਹੀਦਾ। ਜਿਵੇਂ ਇੱਕ ਵਾਰੀ ਨਾ ਇੱਕ ਫਕੀਰ ਕੋਲ ਇੱਕ ਸੱਜਣ ਆਏ ਸੀ, ਕਹਿਣ ਲੱਗੇ ਆ ਕੇ, ਕਹਿੰਦੇ ਮੇਰਾ ਨਾ ਮਨ ਨਹੀਂ ਟਿਕਦਾ, ਜਦੋਂ ਮੈਂ ਪਾਠ ਕਰਨ ਲੱਗਦਾ, ਨਾਮ ਜਪਣ ਲੱਗਦਾ, ਮੇਰਾ ਮਨ ਭੱਜ ਜਾਂਦਾ ਹੈ, ਗੈਰ ਹਾਜ਼ਰ ਹੋ ਜਾਂਦਾ ਹੈ, ਕੋਈ ਤਰੀਕਾ ਦੱਸੋ ਕਿ ਮੇਰਾ ਮਨ ਟਿਕ ਸਕੇ। ਉਸ ਫਕੀਰ ਨੇ ਨਾ ਇੱਕ ਗੜਵਾ ਪੂਰਾ ਦੁੱਧ ਦਾ ਭਰ ਕੇ ਉਹਨੂੰ ਦਿੱਤਾ, ਕੰਢਿਆਂ ਤੱਕ ਦੁੱਧ ਦਾ ਗੜਵਾ ਭਰਿਆ ਸੀ। ਕਹਿੰਦੇ ਆ ਲੈ ਜਾਓ, ਪੂਰੇ ਪਿੰਡ ਦਾ ਚੱਕਰ ਲਾ ਕੇ ਆਓ, ਪੂਰੇ ਨਗਰ ਦਾ, ਪਰ ਧਿਆਨ ਰੱਖਿਓ ਇੱਕ ਵੀ ਬੂੰਦ ਇਹਦੇ ਚੋਂ ਘਟਣੀ ਨਹੀਂ ਚਾਹੀਦੀ, ਇੱਕ ਵੀ ਬੂੰਦ ਇਹਦੇ ਚੋਂ ਡੁੱਲਣੀ ਨਹੀਂ ਚਾਹੀਦੀ ਇਸ ਗੜਵੇ ਦੇ ਵਿੱਚੋਂ। ਉਹ ਮਨੁੱਖ ਤੁਰਿਆ ਦੁੱਧ ਵਾਲਾ ਗੜਵਾ ਲੈ ਕੇ, ਸਾਰੇ ਨਗਰ ਦਾ ਉਹਨੇ ਚੱਕਰ ਲਾਉਣਾ ਸੀ। ਹੁਣ ਧਿਆਨ ਸੀ ਕਿਉਂਕਿ ਫਕੀਰ ਨੇ ਕਿਹਾ ਸੀ ਵੀ ਵਿੱਚੋਂ ਇੱਕ ਬੂੰਦ ਵੀ ਨਹੀਂ ਡੁੱਲਣੀ ਚਾਹੀਦੀ। ਬੜੇ ਧਿਆਨ ਨਾਲ ਤੁਰਦੇ ਆ, ਹੌਲੀ ਹੌਲੀ, ਕਿਉਂਕਿ ਰਾਹ ਵਿੱਚ ਖੱਡੇ ਵੀ ਨੇ, ਰੋੜੇ ਵੀ ਨੇ, ਜਗ੍ਹਾ ਉੱਚੀ ਨੀਵੀਂ ਹੈ, ਪਰ ਦੁੱਧ ਵਿੱਚੋਂ ਰੁੜਨਾ ਨਹੀਂ ਚਾਹੀਦਾ, ਇੱਕ ਬੂੰਦ ਵੀ ਨਹੀਂ ਡਿੱਗਣੀ ਚਾਹੀਦੀ। ਪੂਰਾ ਜਿਹੜਾ ਧਿਆਨ ਸੀ ਨਾ ਉਹ ਗੜਵੇ ਦੇ ਕੰਢਿਆਂ ਦੇ ਉੱਤੇ, ਦੁੱਧ ਤੇ। ਹੁਣ ਉਹ ਤੁਰਿਆ ਜਾਂਦਾ, ਰਾਹ ਵਿੱਚੋਂ ਲੋਕ ਵੀ ਲੰਘਦੇ ਨੇ, ਉਹਨੇ ਕਿਸੇ ਵੱਲ ਨਹੀਂ ਵੇਖਿਆ ਕਿਉਂਕਿ ਧਿਆਨ ਗੜਵੇ ਵੱਲ ਹੈ। ਰਾਹ ਵਿੱਚ ਬੈਠੇ ਲੋਕ ਗੱਲਾਂ ਵੀ ਕਰਦੇ ਨੇ, ਉਹਨੇ ਕਿਸੇ ਦੀ ਗੱਲ ਨਹੀਂ ਸੁਣੀ ਕਿਉਂਕਿ ਧਿਆਨ ਗੜਵੇ ਦੇ ਕੰਢਿਆਂ ਤੇ ਹੈ। ਕੋਈ ਕੀ ਕਰ ਰਿਹਾ ਹੈ, ਕੋਈ ਕੀ ਸੋਚ ਰਿਹਾ ਹੈ, ਕੋਈ ਕੀ ਬੋਲ ਰਿਹਾ ਹੈ, ਕੌਣ ਕੋਲੋਂ ਲੰਘ ਗਿਆ, ਕਿਹੜਾ ਪੰਛੀ ਕੋਲੋਂ ਉੱਡ ਗਿਆ, ਕਿਹੜਾ ਜਾਨਵਰ ਕੋਲੋਂ ਲੰਘਿਆ, ਕਿੰਨੇ ਬੰਦੇ ਲੰਘ ਗਏ ਕੋਲੋਂ, ਕਿਹਦਾ ਘਰ ਆਇਆ, ਕਿਹਦਾ ਗੇਟ ਆਇਆ, ਕੁਛ ਵੀ ਨਹੀਂ ਦਿਸਿਆ ਕਿਉਂਕਿ ਪੂਰਾ ਧਿਆਨ ਗੜਵੇ ਤੇ ਸੀ। ਵਾਪਸ ਆ ਗਿਆ, ਲਿਆ ਕੇ ਉਹਨੇ ਫਕੀਰ ਅੱਗੇ ਰੱਖਿਆ, ਕਹਿੰਦਾ ਜੀ ਆਹ ਚੱਕੋ ਆਪਣਾ ਗੜਵਾ, ਇੱਕ ਵੀ ਬੂੰਦ ਵਿੱਚੋਂ ਮੈਂ ਇਹਦੇ ਚੋਂ ਬਾਹਰ ਨਹੀਂ ਡਿੱਗਣ ਦਿੱਤੀ। ਤੇ ਫਕੀਰ ਜੀ ਕਹਿਣ ਲੱਗੇ ਵੀ ਇਹ ਸਾਰਾ ਕੁਝ ਕਿਵੇਂ ਹੋ ਸਕਿਆ। ਉਹ ਕਹਿਣ ਲੱਗਾ ਵੀ ਮੈਂ ਪੂਰਾ ਧਿਆਨ ਹੀ ਇਹਦੇ ਤੇ ਟਿਕਾਇਆ ਹੋਇਆ ਸੀ, ਵੀ ਜੇ ਮੈਂ ਬਾਹਰ ਧਿਆਨ ਦਿੰਦਾ, ਲੋਕਾਂ ਦੀਆਂ ਗੱਲਾਂ ਵੱਲ ਜਾਂ ਆਲੇ ਦੁਆਲੇ ਧਿਆਨ ਰੱਖਦਾ, ਤੇ ਮੇਰੇ ਇਹਦੇ ਵਿੱਚੋਂ ਅੱਧਾ ਗੜਵਾ ਹੀ ਲਗਭਗ ਜਿਹੜਾ ਉਹ ਡੁੱਲ ਜਾਣਾ ਸੀ ਜਾਂ ਪੂਰਾ ਹੀ ਖਾਲੀ ਹੋ ਜਾਂਦਾ, ਪਰ ਮੈਂ ਧਿਆਨ ਇਹਦੇ ਤੇ ਟਿਕਾ ਕੇ ਰੱਖਿਆ। ਤੇ ਫਕੀਰ ਨੇ ਆਖਿਆ ਸੀ, ਕਹਿੰਦੇ ਜਿਵੇਂ ਧਿਆਨ ਗੜਵੇ ਤੇ ਟਿਕਾ ਕੇ ਰੱਖਿਆ, ਰਸਤੇ 'ਚ ਹੋਰ ਕੁਝ ਨਹੀਂ ਨਜ਼ਰ ਆਇਆ, ਨਾ ਕਿਸੇ ਦੀ ਗੱਲ ਤੁਹਾਨੂੰ ਸੁਣਾਈ ਦਿੱਤੀ। ਜਦੋਂ ਅਸੀਂ ਧਿਆਨ ਇੱਕ ਜਗ੍ਹਾ ਤੇ ਟਿਕਾ ਦਿੰਨੇ ਆ, ਸਾਨੂੰ ਫਿਰ ਨਾ ਕਿਸੇ ਦੀ ਗੱਲ ਸੁਣਦੀ ਹੈ, ਨਾ ਕੌਣ ਲੰਘ ਗਿਆ, ਕੌਣ ਸਾਡੇ ਬਾਰੇ ਕੀ ਸੋਚਦਾ, ਕੀ ਗੱਲ ਕਰਦਾ, ਨਾ ਉਧਰ ਧਿਆਨ ਜਾਂਦਾ ਹੈ ਕਿਉਂਕਿ ਸਾਡਾ ਧਿਆਨ ਸਾਡੇ ਗੋਲ ਤੇ ਹੁੰਦਾ, ਸਾਡੇ ਟਾਰਗੇਟ ਤੇ ਹੁੰਦਾ। ਇਸੇ ਤਰ੍ਹਾਂ ਰੱਬ ਦੇ ਨਾਮ ਨੂੰ ਜਪਦੇ ਆਂ, ਇਸ ਰਸਤੇ ਤੇ ਚੱਲਦੇ ਆਂ, ਗੁਰਬਾਣੀ ਪੜ੍ਹਦੇ ਆਂ, ਜੇ ਪੂਰਾ ਧਿਆਨ ਤੁਸੀਂ ਇੱਧਰ ਟਿਕਾ ਦੇਵੋਗੇ, ਫਿਰ ਤੁਹਾਨੂੰ ਆਲੇ ਦੁਆਲੇ ਦਾ ਕੁਝ ਵੀ ਸੁਣਾਈ ਨਹੀਂ ਦੇਵੇਗਾ। ਜੇ ਪੂਰਾ ਧਿਆਨ ਇੱਧਰ ਲੱਗ ਜਾਏਗਾ, ਫਿਰ ਧਿਆਨ ਮਾਇਆ ਵੱਲੋਂ ਹਟ ਕੇ, ਦੁਨੀਆ ਦੀ ਨਿੰਦਿਆ ਵੱਲੋਂ ਹਟ ਕੇ, ਸਾਰੀਆਂ ਫਾਲਤੂ ਦੀਆਂ ਗੱਲਾਂ ਬਾਤਾਂ ਤੋਂ ਹਟ ਕੇ ਧਿਆਨ ਜਿਹੜਾ ਇੱਧਰ ਟਿਕ ਜਾਏਗਾ। ਔਰ ਜੇ ਇੱਧਰ ਟਿਕ ਜਾਏਗਾ ਫਿਰ ਕੁਝ ਪ੍ਰਾਪਤੀ ਵੀ ਹੋਏਗੀ, ਕਿਉਂਕਿ ਬਿਨਾਂ ਧਿਆਨ ਤੋਂ ਅਸੀਂ ਜਿੰਨਾ ਕੁਝ ਮਰਜ਼ੀ ਕਰਦੇ ਰਹੀਏ ਜ਼ਿੰਦਗੀ 'ਚ, ਉਹਦੇ 'ਚੋਂ ਕੁਝ ਵੱਡਾ ਲਾਭ ਨਹੀਂ ਹੋ ਸਕਦਾ। ਇਸ ਕਰਕੇ ਗੁਰੂ ਸਾਹਿਬ ਜੀ ਸਾਨੂੰ ਇਹ ਹੀ ਉਪਦੇਸ਼ ਕਰਦੇ ਨੇ। ਗੁਰੂ ਅਰਜਨ ਦੇਵ ਸਾਹਿਬ ਜੀ ਅੱਜ ਕੀ ਬਖਸ਼ਿਸ਼ ਕਰ ਰਹੇ ਨੇ। ਜੇਠ ਦਾ ਮਹੀਨਾ ਆਰੰਭ ਹੋਇਆ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਪਾਵਨ ਪਵਿੱਤਰ ਕੀ ਉਪਦੇਸ਼ ਹੈ, ਆਓ ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਹਰ ਜੇਠ ਜੁੜਨ ਦਾ ਲੋੜੀਏ, ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆਂ, ਕਿਸੈ ਨਾ ਦੇਈ ਬੰਨ। ਪਾਤਸ਼ਾਹ ਕਹਿੰਦੇ ਨੇ ਜੇਠ ਦੇ ਮਹੀਨੇ ਵਿੱਚ ਉਹੀ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਸਮਝੋ ਜਿਹੜੇ ਉਹਦੇ ਅੱਗੇ ਅੰਦਰੋਂ ਝੁਕ ਜਾਂਦੇ ਨੇ। ਜਿਵੇਂ ਅਸੀਂ ਗੁਰੂ ਨਾਨਕ ਦੇਵ ਸਾਹਿਬ ਦੀ ਸਾਖੀ 'ਚੋਂ ਹੁਣੇ ਵਿਚਾਰ ਹੀ ਰਹੇ ਸੀ ਨਾ, ਵੀ ਕੱਲਾ ਸਰੀਰ ਦੇ ਝੁਕਣ ਨਾਲ ਗੱਲ ਨਹੀਂ ਬਣਨੀ, ਮਨ ਦਾ ਝੁਕਣਾ ਵੀ ਜ਼ਰੂਰੀ ਹੈ। ਆਸਾ ਜੀ ਦੀ ਵਾਰ ਵਿੱਚ ਪਾਤਸ਼ਾਹ ਇਹ ਵੀ ਫਰਮਾਉਂਦੇ ਨੇ ਨਾ ਕਿ ਸ਼ਿਕਾਰੀ ਜਿਹੜਾ ਹੁੰਦਾ ਜਦੋਂ ਸ਼ਿਕਾਰ ਕਰਨ ਲੱਗਦਾ ਹੈ, ਉਹ ਝੁਕ ਜਾਂਦਾ ਜ਼ਮੀਨ ਤੇ ਨਿਸ਼ਾਨਾ ਲਾਉਣ ਤੋਂ ਪਹਿਲਾਂ, ਪਰ ਉਹਦਾ ਇਹ ਮਤਲਬ ਨਹੀਂ ਹੁੰਦਾ ਵੀ ਉਹ ਜਿਹਦਾ ਸ਼ਿਕਾਰ ਕਰਨ ਵਾਲਾ ਹੈ ਉਹਦੇ ਅੱਗੇ ਝੁਕ ਰਿਹਾ ਹੈ। ਮਹਾਰਾਜ ਕਹਿੰਦੇ ਨਹੀਂ, ਉਹ ਸ਼ਿਕਾਰ ਕਰਨਾ ਚਾਹੁੰਦਾ ਹੈ। ਇਸ ਕਰਕੇ ਸੀਸ ਨਿਵਾਈਐ ਕਿਆ ਥੀਐ ਜਾਂ ਰਿਦੇ,
ਕਸੁੱਦੇ ਜਾਹੇ। ਮਹਾਰਾਜ ਕਹਿੰਦੇ ਸਿਰ ਕੱਲਾ ਝੁਕਣ ਨਾਲ ਗੱਲ ਨਹੀਂ ਬਣਨੀ ਜਿੰਨਾ ਚਿਰ ਅੰਦਰੋਂ ਨਹੀਂ ਝੁਕਦੇ। ਸੋ ਜੇਠ ਦੇ ਮਹੀਨੇ ਬਾਰੇ ਵੀ ਪਾਤਸ਼ਾਹ ਫਰਮਾਉਂਦੇ ਨੇ ਵੀ ਹਰ ਜੇਠ ਜੁੜਨ ਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਮਹਾਰਾਜ ਕਹਿੰਦੇ ਜੇਠ ਦੇ ਮਹੀਨੇ ਵਿੱਚ ਹੀ ਉਹਨਾਂ ਨੂੰ ਜੁੜੇ ਸਮਝੋ ਜਿਨ੍ਹਾਂ ਦਾ ਅੰਦਰੋਂ ਮਨ ਝੁਕ ਜਾਂਦਾ ਹੈ। ਹਰ ਸੱਜਣ ਦਾਵਣ ਲੱਗਿਆਂ ਕਿਸੈ ਨਾ ਦੇਈ ਬੰਨ। ਜਿਹੜੇ ਪ੍ਰਮਾਤਮਾ ਦੇ ਪੱਲੇ ਨਾਲ ਜੁੜ ਜਾਂਦੇ ਨੇ, ਜਿਹੜੇ ਉਹਦੇ ਲੜ ਲੱਗ ਜਾਂਦੇ ਨੇ, ਪਾਤਸ਼ਾਹ ਕਹਿੰਦੇ ਫਿਰ ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਪੈਂਦੀ। ਹਰ ਸੱਜਣ ਦਾਵਣ ਲੱਗਿਆਂ ਕਿਸੈ ਨਾ ਦੇਈ ਬੰਨ। ਉਹਨਾਂ ਨੂੰ ਫਿਰ ਜਮਦੂਤ ਆਪਣੇ ਅੱਗੇ ਬੰਨ ਕੇ ਨਹੀਂ ਲਿਜਾ ਸਕਦੇ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ ਦਾ ਭਾਵ ਹੈ ਚੋਰੀ ਹੋ ਜਾਣਾ, ਸੰਨ ਲੱਗ ਜਾਣਾ। ਬਾਕੀ ਤੇ ਜਿਹੜੇ ਦੁਨੀਆ ਦੇ ਪਦਾਰਥ ਨੇ, ਧਨ ਦੌਲਤ ਹੈ, ਸੋਨਾ ਚਾਂਦੀ ਹੈ, ਕੁਛ ਵੀ ਹੈ, ਉਹਦੇ ਨਾਲ ਚੋਰੀ ਹੋਣ ਦਾ ਡਰ ਹੁੰਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜਾ ਪ੍ਰਮਾਤਮਾ ਦਾ ਨਾਮ ਰੂਪੀ ਧਨ ਹੈ ਨਾ, ਉਹ ਇਸ ਤਰ੍ਹਾਂ ਦਾ ਕੀਮਤੀ ਪਦਾਰਥ ਹੈ ਜਿਹਨੂੰ ਕੋਈ ਚੋਰ ਚੁਰਾ ਨਹੀਂ ਸਕਦਾ। ਇਹ ਧਨ ਅਖੁੱਟ ਨਿਖੁੱਟੈ ਨਾ ਜਾਏ, ਪੂਰਾ ਸਤਿਗੁਰ ਦੀਆ ਦਿਖਾਏ। ਮੱਤ ਵਿੱਚ ਰਤਨ ਜਵਾਹਰ ਮਾਨਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਪਜੀ ਸਾਹਿਬ 'ਚ ਅਸੀਂ ਰੋਜ਼ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਉਹਨਾਂ ਦੇ ਮਨ ਵਿੱਚ ਨਾ ਜਦੋਂ ਨਾਮ ਵਸ ਜਾਂਦਾ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਉਹਨੂੰ ਕੋਈ ਚੁਰਾ ਨਹੀਂ ਸਕਦਾ। ਰੰਗ ਸਭੇ ਨਾਰਾਇਣੈ ਜੇਤੇ ਮਨ ਭਾਵਨ। ਕਹਿੰਦੇ ਜਿੰਨੇ ਵੀ ਰੰਗ ਨੇ ਸਭ ਪਰਮਾਤਮਾ ਦੇ ਬਣਾਏ ਹੋਏ ਨੇ। ਜੋ ਕੁਝ ਵੀ ਹੁੰਦਾ ਹੈ ਸਾਡੇ ਜੀਵਨ ਵਿੱਚ, ਸਾਡੇ ਆਲੇ ਦੁਆਲੇ, ਸਾਰਾ ਕੁਝ ਵਾਹਿਗੁਰੂ ਦੀ ਮਰਜ਼ੀ ਨਾਲ ਹੁੰਦਾ ਹੈ। ਰੰਗ ਸਭੇ ਨਾਰਾਇਣੈ ਜੇਤੇ ਮਨ ਭਾਵਨ। ਜੋ ਕੁਝ ਵੀ ਸਾਡੇ ਮਨ ਨੂੰ ਚੰਗਾ ਲੱਗਦਾ ਹੈ, ਜਿੰਨੇ ਵੀ ਤਰ੍ਹਾਂ ਦੇ ਰੰਗ ਨੇ, ਸਾਰੇ ਵਾਹਿਗੁਰੂ ਦੇ ਬਣਾਏ ਹੋਏ ਨੇ। ਉਹਦੀ ਮਰਜ਼ੀ ਤੋਂ ਬਿਨਾਂ ਇੱਕ ਰੁੱਖ ਦਾ ਪੱਤਾ ਵੀ ਨਹੀਂ ਹਿੱਲਦਾ। ਅਸੀਂ ਇੱਕ ਕਦਮ ਵੀ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਪੁੱਟ ਸਕਦੇ। ਕਿੱਥੇ ਜਾਣਾ, ਕੀ ਕਰਨਾ, ਸਭ ਕੁਝ ਉਹਦੇ ਹੁਕਮ ਦੇ ਵਿੱਚ ਹੁੰਦਾ ਹੈ। ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਜਪਜੀ ਸਾਹਿਬ ਵਿੱਚ ਤੁਸੀਂ ਰੋਜ਼ ਪੜ੍ਹਦੇ ਹੋ ਨਾ ਕਿ ਸਾਰਾ ਕੁਝ ਰੱਬ ਦੇ ਹੁਕਮ ਵਿੱਚ ਹੈ। ਔਰ ਜਿੱਦਣ ਸਾਨੂੰ ਹੁਕਮ ਸਮਝ ਆ ਗਿਆ ਫਿਰ ਸਾਰੇ ਦੁੱਖ ਹੀ ਖਤਮ ਹੋ ਜਾਣੇ ਨੇ, ਫਿਰ ਸਾਰੀਆਂ ਚਿੰਤਾਵਾਂ ਹੀ ਖਤਮ ਹੋ ਜਾਣੀਆਂ ਨੇ, ਕਿਉਂਕਿ ਨਜ਼ਰ ਆਉਣ ਲੱਗ ਪੈਣਾ ਕਿ ਸਾਰਾ ਕੁਝ ਹੁਕਮ ਵਿੱਚ ਹੈ, ਸਾਡੇ ਹੱਥ ਵਿੱਚ ਕੁਝ ਨਹੀਂ। ਕਾਠ ਕੀ ਪੁੱਤਰੀ ਕਹਾਂ ਕਰੈ ਬੱਪਰੀ, ਖਿਲਾਵਣ ਹਾਰੋ ਜਾਣੈ। ਅਸੀਂ ਤੇ ਲੱਕੜ ਦੀਆਂ ਪੁਤਲੀਆਂ ਹਾਂ, ਜੋ ਰੱਬ ਜਿੱਧਰ ਲਿਜਾਣਾ ਚਾਹੁੰਦਾ ਹੈ ਉਹ ਆਪਣੀ ਮਰਜ਼ੀ ਨਾਲ ਲੈ ਜਾਂਦਾ ਹੈ। ਸਾਡੇ ਹੱਥ ਵਿੱਚ ਕੁਝ ਨਹੀਂ। ਰੰਗ ਸਭੇ ਨਾਰਾਇਣ ਹੈ ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧਨ। ਮਹਾਰਾਜ ਕਹਿੰਦੇ ਨੇ ਕਿ ਜਿੰਨੇ ਵੀ ਜੀਵ ਜੰਤੂ ਨੇ ਸਾਰੇ ਉਹੀ ਕੁਝ ਕਰਦੇ ਨੇ ਜੋ ਵਾਹਿਗੁਰੂ ਕਰਾਉਣਾ ਚਾਹੁੰਦਾ ਹੈ। ਪੱਛਮ ਕੋ ਮਤਾ ਕਰੇ ਪੂਰਬ ਹੀ ਲੈ ਜਾਤ। ਮਹਾਰਾਜ ਕਹਿੰਦੇ ਬੰਦਾ ਸਲਾਹ ਪੱਛਮ ਵੱਲ ਜਾਣ ਦੀ ਕਰਦਾ ਪਰ ਰੱਬ ਉਹਨੂੰ ਪੂਰਬ ਵੱਲ ਲੈ ਜਾਂਦਾ। ਸੋਚਿਆ ਕੁਝ ਹੋਰ ਹੁੰਦਾ, ਜ਼ਿੰਦਗੀ 'ਚ ਹੋ ਕੁਝ ਹੋਰ ਜਾਂਦਾ, ਕਿਉਂਕਿ ਵਾਹਿਗੁਰੂ ਦੀ ਮਰਜ਼ੀ 'ਚ ਹੀ ਸਾਰਾ ਕੁਝ ਹੁੰਦਾ ਹੈ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਫਰਮਾਉਂਦੇ ਨੇ ਜੇਠ ਦਾ ਮਹੀਨਾ ਉਹਨਾਂ ਲਈ ਆਨੰਦਮਈ ਹੈ ਜਿਨ੍ਹਾਂ ਨੂੰ ਇਹ ਗੱਲ ਸਮਝ ਆ ਗਈ ਵੀ ਸਾਰਾ ਕੁਝ ਵਾਹਿਗੁਰੂ ਦੀ ਮਰਜ਼ੀ 'ਚ ਹੈ। ਉਹ ਕਦੇ ਲਾਂਭੇ ਨਹੀਂ ਦਿੰਦੇ ਫਿਰ ਵੀ ਮੇਰੇ ਨਾਲ ਰੱਬ ਨੇ ਕੀ ਕਰਤਾ, ਮੈਨੂੰ ਇਹ ਕੁਝ ਕਿਉਂ ਨਹੀਂ ਮਿਲਿਆ ਜਾਂ ਇਸ ਤਰ੍ਹਾਂ ਕਿਉਂ ਹੁੰਦਾ, ਕਿਉਂਕਿ ਸਮਝ ਆ ਗਈ ਵੀ ਸਾਰਾ ਕੁਝ ਵਾਹਿਗੁਰੂ ਕਰਨ ਵਾਲਾ ਹੈ। ਇਸ ਕਰਕੇ ਉਹਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧਨ। ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣਾ ਬਣਾ ਲਿਆ ਨਾ, ਮਹਾਰਾਜ ਕਹਿੰਦੇ ਉਹ ਧਨਤਾ ਯੋਗ ਨੇ। ਆਪਣ ਲੀਆ ਜੇ ਮਿਲੈ ਵਿਛੜ ਕਿਉਂ ਰਵਨ। ਜਿਨ੍ਹਾਂ ਨੂੰ ਆਪਣੇ ਨਾਲ ਮਿਲਾ ਲਿਆ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਫਿਰ ਉਹ ਰੱਬ ਦੇ ਨਾਮ ਤੋਂ ਵਿਛੜ ਕੇ ਨਾ ਰੋਂਦੇ ਨਹੀਂ, ਕੁਰਲਾਉਂਦੇ ਨਹੀਂ। ਉਹਨਾਂ ਦੇ ਚਿਹਰੇ ਤੇ ਸਦਾ ਹੀ ਨੂਰ ਵਰਸਦਾ ਰਹਿੰਦਾ ਹੈ। ਉਹਨਾਂ ਦੀ ਰਸਨਾ 'ਚੋਂ ਸਦਾ ਹੀ ਇਹ ਨਿਕਲਦਾ ਰਹਿੰਦਾ ਵੀ ਜੋ ਰੱਬ ਕਰਦਾ ਚੰਗਾ ਹੀ ਕਰਦਾ ਹੈ, ਜੋ ਕਰੇਗਾ ਚੰਗਾ ਹੀ ਕਰੇਗਾ। ਕਦੇ ਲਾਂਭੇ ਨਹੀਂ ਨਿਕਲਦੇ, ਸ਼ਿਕਾਇਤਾਂ ਨਹੀਂ ਨਿਕਲਦੀਆਂ।
ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਣ। ਸਾਧੂ ਸੰਗ, ਗੁਰੂ ਦੀ ਸੰਗਤ ਕਰਕੇ ਉਹ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਤੇ ਗੁਰੂ ਅਰਜਨ ਦੇਵ ਸਾਹਿਬ ਫਰਮਾਉਂਦੇ ਨੇ, ਰੱਬ ਦੇ ਪਿਆਰੇ ਗੁਰੂ ਦੇ ਨਾਲ ਮਿਲ ਕੇ ਜਦੋਂ ਰੱਬ ਨੂੰ ਮਿਲ ਪੈਂਦੇ ਨੇ, ਫਿਰ ਉਹਦੇ ਨਾਮ ਦਾ ਰੰਗ ਮਾਣਦੇ ਨੇ। ਅਖੀਰਲੀ ਪੰਕਤੀ 'ਚ ਫਰਮਾਉਂਦੇ ਨੇ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਕਹਿੰਦੇ ਜੇਠ ਦਾ ਮਹੀਨਾ ਉਹਨਾਂ ਲਈ ਬੜਾ ਚੰਗਾ ਹੈ, ਬੜਾ ਭਾਗਾਂ ਵਾਲਾ ਹੈ, ਬੜਾ ਆਨੰਦਮਈ ਹੈ। ਕਿਹਨਾਂ ਲਈ? ਹਰ ਜੇਠ ਰੰਗੀਲਾ ਤਿਸ ਧਨੀ ਜਿਸ ਕੈ ਭਾਗ ਮਥਨ। ਜਿਨ੍ਹਾਂ ਦੇ ਭਾਗ ਬੜੇ ਵੱਡੇ ਨੇ, ਜਿਹੜੇ ਗੁਰੂ ਦੀ ਸੰਗਤ ਵਿੱਚ ਜੁੜਦੇ ਨੇ ਤੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ। ਸੋ ਜੇਠ ਦਾ ਮਹੀਨਾ ਅੱਜ ਆਰੰਭ ਹੋਇਆ ਹੈ। ਗੁਰੂ ਅਰਜਨ ਦੇਵ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਜੇਠ ਦਾ ਮਹੀਨਾ ਕਿਹਨਾਂ ਲਈ ਆਨੰਦਮਈ ਹੁੰਦਾ ਹੈ ਤੇ ਕਿਹੜੇ ਇਸ ਮਹੀਨੇ ਵਿੱਚ ਆਨੰਦ ਵਿੱਚ ਰਹਿੰਦੇ ਨੇ। ਜਿਹੜੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ, ਜਿਹੜੇ ਉਹਦੇ ਹੁਕਮ ਵਿੱਚ ਰਹਿੰਦੇ ਨੇ, ਜਿਹੜੇ ਕਹਿੰਦੇ ਨੇ ਸਾਰਾ ਕੁਝ ਵਾਹਿਗੁਰੂ ਹੀ ਕਰਦਾ, ਜੋ ਕਰਦਾ ਚੰਗਾ ਹੀ ਕਰਦਾ, ਜੋ ਹੋਏਗਾ ਚੰਗਾ ਹੀ ਹੋਏਗਾ। ਜਿਨ੍ਹਾਂ ਦਾ ਹਰ ਪਲ ਸ਼ੁਕਰ ਕਰਦਿਆਂ ਲੰਘਦਾ ਹੈ, ਜਿਨ੍ਹਾਂ ਦਾ ਰੋਮ ਰੋਮ ਦਿਨ ਰਾਤ ਪ੍ਰਮਾਤਮਾ ਦੀ ਵਡਿਆਈ ਕਰਦਿਆਂ ਸ਼ੁਕਰਾਨਾ ਕਰਦਿਆਂ ਲੰਘਦਾ ਹੈ, ਉਹਨਾਂ ਦਾ ਜੇਠ ਦਾ ਮਹੀਨਾ ਆਨੰਦਮਈ ਬਤੀਤ ਹੁੰਦਾ। ਸਤਿਗੁਰੂ ਕਿਰਪਾ ਕਰਨ, ਗੁਰੂ ਅਰਜਨ ਦੇਵ ਸਾਹਿਬ ਆਪਣਾ ਜਿਹੜਾ ਉਹਨਾਂ ਦਾ ਮਹਾਨ ਉਪਦੇਸ਼ ਹੈ ਸਾਡੇ ਜੀਵਨ 'ਚ ਵਸਾ ਦੇਣ, ਤਾਂ ਕਿ ਇਹ ਜਿਹੜਾ ਜੇਠ ਦਾ ਮਹੀਨਾ ਅੱਜ ਆਰੰਭ ਹੋਇਆ, ਸਾਡਾ ਵੀ ਚੜ੍ਹਦੀ ਕਲਾ 'ਚ ਨਾਮ ਜਪਦੇ ਹਾਂ, ਗੁਰਬਾਣੀ ਪੜ੍ਹਦੇ ਹਾਂ ਔਰ ਵਾਹਿਗੁਰੂ ਦੀ ਮਰਜ਼ੀ ਦੇ ਵਿੱਚ ਆਨੰਦਮਈ ਬਤੀਤ ਹੋਏ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਵਿੱਚ ਸਾਂਝ ਪਾਓ ਜੀ, ਬੁਲਾਓ ਜੀ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।